ਹਾਂਜੀ ਦੋਸਤੋ, ਕੀ ਹਾਲ ਚਾਲ ਆ ਬਾਈ। ਉਮੀਦ ਆ ਸਾਰੇ ਠੀਕ ਠਾਕ ਹੋਣਗੇ। ਆ ਬਾਈ ਆਪਾਂ ਮੱਕੀ ਵੱਢ ਰਹੇ ਸੀ। ਅੱਜ ਤੁਹਾਨੂੰ ਪੰਛੀਆਂ ਦੀ ਕਲਾਕਾਰੀ ਦਿਖਾਈਏ। ਆ ਦੇਖੋ ਤੁਹਾਡੇ ਸਾਹਮਣੇ ਦੋ ਕਿੰਨੀ ਪਾਸੇ ਵਧੀਆ ਦੀ ਰਾਹ ਕਲਾਕਾਰੀ ਪਾਉਂਦੇ ਨੇ। ਕਰੀ ਆ ਬਾਈ। ਇਨਸਾਨਾਂ ਦੋ ਨਾਲੋਂ ਪਾਸੇ ਦੀ ਰਾਹ ਵੱਧ ਬਣਾਇਆ ਦਿਮਾਗ ਆ ਹੋਇਆ। ਬਾਈ ਇਹਨਾਂ ਦਾ ਵੀ। ਆ ਦੇਖੋ ਹਾਂ ਦੇ ਛੱਲੀਆਂ ਦੇ ਵਿੱਚ, ਟਾਂਡਿਆਂ ਦੇ ਵਿੱਚ ਬਾਈ ਕਲਾਕਾਰੀ ਕਰੀ ਕਿਹਦਾ ਰਾਹ ਆ ਗਿਆ ਨਾ। ਦੇਖੋ ਬਾਈ ਇੱਥੇ ਬਾਹਰ ਰੱਖਿਆ ਹੋਇਆ। ਕਿਹਦਾ ਰਾਹ ਆ ਗਿਆ। 2 ਨੰਬਰ ਬਾਹਰ ਆ ਸੀਗਾ ਵੀ ਇੱਧਰ ਦੀ ਲੋਟ ਲੱਗ ਉਧਰ ਨਿਕਲ ਜੇ ਨਾ।